तोरे सोई मुख धन है। राम राम कहते
राम राम कहन वाले दी देही तो बड़ी साधारण गल है, देही किसकी बात है। राम राम कहन वाला तो जिस ग्राम विच, जिस नगर विच, जिस शहर विच रहिंदा है वह सारा नगर ही पवित्र हो जाता है। जिहड़ा राम राम कहिंदा है वो मुख भी धन है, वो देह भी धन है, ते ओ ग्राम शहर नगर भी पवित्र है। ये गल वक्री है कि देही तो की भाव है, ग्राम तो, गांव तो, नगर तो की भाव है। मुख धन है, पर जेड़ा मुखो आखदा है ते उन्दे इंद्रियों ते उन्दा असर नहीं, को मुख कहने दा कोई फायदा नहीं। ते सवाल खड़ा हो गए और वो भी बाहरों नहीं, गुरबाणी विचों है, बल्कि बाबा कबीर जी दी बाणी विचों है। इत्थे आखदे ने कि ओ मुखड़ा ओ मूह धन है जिहड़ा राम राम कहिंदा है, ते उधर बाबा कबीर ही आख रहे ने राम राम कहन वाले आमो सामने रख के समझन की विचारन की लोड़ है। इत्थे कहिंदे ओ मुखड़ा धन है जिहड़ा मूह राम कहिंदा है, ओहदे राम कहन नाल ओहदी देही तो पवित्र होणी बड़ी सरल जी साधारण जी गल है, वो सारा नगर शहर ही पवित्र हो जाए। दूजे पासे अपनी जबान तो बाबा कबीर यही गल आख रहे ने शहर पवित्र हो जाता है। इतने कहने राम कहने नाल की बनता, उत्थे भी लफ्ज कहन दा ही है, जा मुख कहिए राम, उत्थे भी कहन दा मसला, इत्थे भी कहन दा मसला। आख रहे ने सब कुछ कुछ भी नहीं ये अगली क्लास ना की जे अगले स्टेप ते कदम ना रखी हुई कुछ भी नहीं। गुरु नानक पातशाह जी का जगदीश साहब विच एक ख्याल है, ते दो हरफी ख्याल है। गुरु कहते गावी है सुनिए
बल्कि गुरु ने आख दिता मुखो हर हर सब को कहे सुन रहे हैं बच्चे उची उची पहाड़ी बोल रहे हैं। मतलब ये सारा नजारा ये सारा करतब स्कूल वास्ते स्कूल की तो कोई डिग्री देनी नहीं जिथे डिग्री वास्ते स्कूल ने कॉलेज ने भेजना है उथे ते ना कोई कापी जानी है ना पेंसिल जानी है पर असल में ओ जबानो जरा उची उची बोलना है ओ निरा बोलना नहीं ओ अंदर ले जाना है ये होई गल बाबा कबीर ने इतने आप कह लगी कबीर राम राम सब को कहे कहे जबान ते ना रहन अंदर चले जा बस मसला तो ये और राम केवल मुंह ते ना रहे इंद्रियां विच जाए ते इंद्रियां विचों पूरे जीवन विच चला जाए। जीवन एक नगरी है जीवन एक नगरी है ते देही की है इंद्रिय ये मुंह राम राम कहना पर अखां ते उस राम राम कहण दा असर कोई नहीं उन्हां दी तकनी नहीं बदली। मुंह राम राम कहना पर कन्ना सरवना विच उन्हां दा कोई असर नहीं उन्हां दी स्रोत नहीं बदली। जदों ये बदलदियां देही तां इन्हां नाल है नगर का लफ्ज बाबा रामदास जी ने बड़ी खूबसूरत ढंग वरत्या कहते नागर जड़ नागर जड़ मोरी जात बख्यात चमार
मेरे नगर के लोग मेरी जात नो चमा रख दे पर हिरदे विच तां वेखो किन्नू चमा रख रहे हो मैं शरीर तां हां ने शरीर नहीं रहन होया श्री गुरु ग्रंथ साहिब दी बाणी ने तीन चार एग्जाम्पल उदाहरण दे दी है इस गल ते कहन लगे गावन हारी गावन गीत जड़ी चीज भी क्योंकि मुखो बोल बोल के कहना आरंभ है केवल टीचर सुन लै भी ये पहाड़े ठीक याद कर रहे ने चुप करके भी पढ़े जा सकते सब उची उची क्यों बोलते हैं टीचर सुन रहा है उन्हें फैसला देना है भी ठीक याद कर रहे हैं पर पारे किसे नु सुनान लई नहीं हृदय विच बसान लई नहीं बल्कि श्री गुरु ग्रंथ साहब ने एक लाइन विच दो लफज वरत दिते कहन लगे कर्म पखंड है कर्म भी पखंड है धर्म भी पखंड है कर्म भी पखंड है धर्म भी पखंड है पर उनकी निशानी की है भी इनका कर्म पखंड है जिन्हों से कर्म कांड आखते हैं इनका धर्म पखंड है जिन्हों से भेख आखते हैं गुरु ने आख्या मैं दोनों चीजों स्पष्ट करना चाहना कर्म धर्म पखंड केड़ा जो दिसे जिहड़े कर्म दिखाने लिए किए जाने वो पखंड है जिहड़ा धर्म दिखाण लई कीता जाए दिसण लई होवे कि ये बड़ी सोहणी हथे च माला है दिन रात माला फेरना ये ते दो घंटे सवेरे आराम आराम वाहिगुरु वाहिगुरु कही जा लोगों ने सुन लिया अर्ज कीती सी एक बार भी केड़ी अजीब गल है हुण वो समा आया है जदों लाउड स्पीकर ला के सवेरे दो घंटे वाहिगुरु वाहिगुरु आख्या जाता ताकि राह जाते भी पता लग जाए इतने कोई वाहिगुरु कहने वाला है पखंड का मतलब कि दूजे के मेरी असलियत मैनू है पर दूजे को कुछ मैं दिखा सकता गुरु कहते ने कर्म उदो पखंड हो जाता है जो दिखावा बन जाए गुरुद्वारे गया झाड़ू फेर रहा है पर बार बार देखता है कोई मैंने झाड़ू फेरते देखता भी है बर्तन मांज रहा है कहता मैं सेवादार हाँ पर देखदा तो फिर यह है कि मैनू सेवा करदे नू कोई देख भी रहा है कि नहीं है भाई ना दो घंटे समा बिता कल वो इलेक्शन लड़ने ने इसे गुरुद्वारे का प्रधान बनना है जी मैनू किसी ने झाड़ू फेरदे वेख्या ही ना तो कौन प्रवान करेगा दिखावा गुरु ने आख्या उत्ते कर्म पखंड हो गया धर्म पखंड हो गया माला हाथ च पड़ी एक बाजू बिच पाई हुई गल गल पाई हुई एक हाथ बिच पड़ी हुई गुरु ने बाणी बिच भी आख दिता पर गुरु तो आखदा कबीर मेरी सिमरनी रसना उपर राम ते रसना तो जेड़ा राम अंदर नहीं जाता ता ओ मन तक नहीं पहुंचता ठिकाना नहीं बनता गुरु ने यह गल बाणी में आख दी इतों तक कि कर्म धर्म पखंड जोग दिसै जी चीज दिखाण वाली केवल अखा ते तो शुरू हो गए कि इनू देख सकता है कोई मैं ओ काम करा जेड़ा दिसदा नहीं वह कम क्यों करा कई गल्लां जिंदगी बड़ी होंगे नहीं
ਗੁਰਦੁਆਰਾ ਗਊਸ਼ਾਲਾ ਨਵਾਂ ਨਵਾਂ ਬਣਿਆ ਸੀ ਦਾਸ ਨੂੰ ਵੀ ਉਹਨਾਂ ਬੁਲਾਇਆ ਉੱਥੇ ਝਗੜਾ ਕੁਛ ਨਹੀਂ ਹੁੰਦਾ ਇਹ ਚੱਲ ਰਿਹਾ ਸੀ ਕਿ ਪਾਲਕੀ ਦੇ ਉੱਪਰ ਕਿਉਂਕਿ ਲਿਖਿਆ ਜਾਣਾ ਹੈ ਨਾਮ ਇਸ ਲਈ ਪਾਲਕੀ ਦੀ ਸੇਵਾ ਮੈਂ ਕਰਾਉਣੀ ਹੈ ਪ੍ਰਬੰਧਕ ਆਖ ਰਹੇ ਸਨ ਵੀ ਬਹੁਤ ਸਾਰੇ ਇੱਥੇ ਕਾਰਪੇਟ ਵੀ ਪੈਣ ਵਾਲੇ ਨੇ ਹੋਰ ਸੇਵਾ ਕਰਨ ਵਾਲੀ ਇਹ ਸੇਵਾ ਕਿਸੇ ਨੇ ਲੈ ਲਈ ਹੈ ਤੁਸੀਂ ਕਿਸੇ ਹੋਰ ਸੇਵਾ ਵਿੱਚ ਹੱਥ ਪਟਾ ਦਿਓ ਇੱਥੇ ਕਿਉਂਕਿ ਨਾਂ ਲਿਖਿਆ ਜਾਣਾ ਸਾਹਮਣੇ ਇਸ ਲਈ ਮੱਥਾ ਟੇਕਣ ਵਾਲਾ ਪਹਿਲਾਂ ਮੇਰਾ ਨਾਮ ਪੜੇਗਾ ਕਿ ਸੇਵਾ ਪਾਲਕੀ ਦੀ ਸੇਵਾ ਕਿਹਨੇ ਕਰਾਈ ਉਹਨਾਂ ਨੂੰ ਧਰਮ ਆਖੋਗੇ ਗੁਰੂ ਆਖ ਰਿਹਾ ਕਰਮ ਧਰਮ ਪਖੰਡ ਜੋਗੀ ਸਹਿ ਬਲਕਿ ਇਸ ਗੱਲ ਤੇ ਬੜੀ ਖੂਬਸੂਰਤ ਐਗਜ਼ਾਮਪਲ ਦਿੱਤੀ ਸਤਿਗੁਰੂ ਨੇ ਬਾਣੀ ਅੰਦਰ ਤੇ ਕਹਿਣ ਲੱਗੇ ਉਹਨੇ ਆਏ ਹੋਏ ਮਹਿਮਾਨ ਦੇ ਸਾਹਮਣੇ ਤਰ੍ਹਾਂ ਤਰ੍ਹਾਂ ਦੇ ਭੋਜਨ ਪਰੋਸਣੇ ਨੇ ਇਸ ਲਈ ਉਹ ਸਵੇਰ ਤੋਂ ਲੱਗੀ ਹੈ ਬਣਾਉਣ ਵਾਸਤੇ ਸਾਰਾ ਦਿਨ ਉਹਦੀ ਨਿਗਾਹ ਉਹਨਾਂ ਭੋਜਨਾਂ ਤੇ ਹੈ ਕੋਈ ਸੜ ਨਾ ਜਾਏ ਕੋਈ ਖਰਾਬ ਨਾ ਹੋ ਜਾਏ ਉਹ ਇੱਕ ਮਿੰਟ ਛੱਡ ਕੇ ਉਹਨਾਂ ਤੋਂ ਉਹ ਲੈਣੀ ਜਾਂਦੀ ਹਰ ਵਕਤ ਉਹਦੇ 'ਤੇ ਨਿਗਾਹ ਰੱਖਦੀ ਦੋ ਚਾਰ ਛੇ ਘੰਟੇ ਲਾ ਕੇ ਉਸਨੇ ਬੜਾ ਸੋਹਣਾ ਭੋਜਨ ਬਣਾਇਆ ਤਰ੍ਹਾਂ ਤਰ੍ਹਾਂ ਦੇ ਖਾਣੇ ਬਣਾਏ ਦੋ ਚਾਰ ਪੰਜ ਘੰਟੇ ਉਹਦੀ ਨਿਗਾਹ ਉਹਨਾਂ ਭੋਜਨਾਂ 'ਤੇ ਰਹੀ ਅਤੇ ਜਦੋਂ ਮਹਿਮਾਨ ਘਰ ਆਇਆ ਉਹਨੇ ਪਰੋਸੇ ਇੱਕ ਇੱਕ ਕੌਲੀ ਉੱਥੇ ਪਤੀਲੇ ਭਰੇ ਹੋਏ ਬਣਾਏ ਜਿਨ੍ਹਾਂ ਨੂੰ ਵੇਖਿਆ ਉੱਥੇ ਕੜਾਹੀਆਂ ਭਰੀਆਂ ਹੋਈਆਂ ਉਹ ਵੇਖਦੀ ਰਹੀ ਅਤੇ ਇੱਥੇ ਮਹਿਮਾਨ ਦੇ ਸਾਹਮਣੇ ਉਹਨੇ ਇੱਕ ਇੱਕ ਕਟੋਰੀ ਉਹਨਾਂ ਵਿੱਚੋਂ ਭਰ ਕੇ ਪਰੋਸ ਦਿੱਤੀ ਹੁਣ ਜਿਹੜਾ ਮਹਿਮਾਨ ਆਇਆ ਸੀ ਉਹਨੇ ਵੀ ਜ਼ਿਆਦਾ ਤੋਂ ਜ਼ਿਆਦਾ 15-20 ਮਿੰਟ ਅੱਧਾ ਘੰਟਾ ਲਾਇਆ ਅਤੇ ਉਹ ਜਿਹੜੀਆਂ ਦੋ ਚਾਰ ਕਟੋਰੀਆਂ ਸਨ ਉਹਨੇ ਖਾ ਲਈਆਂ ਗੁਰੂ ਨੇ ਇੱਕ ਸਵਾਲ ਕੀਤਾ ਗੁਰਬਾਣੀ ਦਾ ਸਵਾਲ ਹੈ ਕਹਿਣ ਲੱਗੇ ਭਲਾ ਦੋਵਾਂ ਵਿੱਚੋਂ ਰੱਜਿਆ ਕੌਣ ਜਿਹਨੇ ਚਾਰ ਘੰਟੇ ਭਰੀਆਂ ਹੋਈਆਂ ਕੜਾਹੀਆਂ ਦੇਖੀਆਂ ਉਹ ਰੱਜ ਗਿਆ ਜਿਸ ਬੀਬੀ ਨੇ ਚਾਰ ਘੰਟੇ ਭਰੀਆਂ ਹੋਈਆਂ ਕੜਾਹੀਆਂ ਦੇਖੀਆਂ ਕੀ ਰੱਜ ਹੋ ਗਈ ਕਿ ਜਿਹਨੇ ਕੇਵਲ ਦੋ ਚਾਰ ਕਟੋਰੀਆਂ ਜਿਹੜੀਆਂ 15-20 ਮਿੰਟ ਅੱਧੇ ਘੰਟੇ 'ਚ ਖਾ ਲਈਆਂ ਰੱਜਿਆ ਉਹ ਦੋਵਾਂ 'ਚੋਂ ਰੱਜੇਗਾ ਕੌਣ ਬਾਣੀ ਦਾ ਸਵਾਲ ਹੈ ਗੁਰੂ ਕਹਿੰਦੇ ਭੋਜਨ ਦੇ ਅੰਦਰ ਨਹੀਂ ਗਿਆ ਕੇਵਲ ਆਹਾਰ ਭੋਜਨ ਕਰਨ ਵਾਲੇ ਆਏ ਹੋਏ ਮਹਿਮਾਨ ਨੇ ਉਸ ਕਟੋਰੀਆਂ ਵਿੱਚੋਂ ਰੱਜ ਤ੍ਰਿਪਤੀ ਪ੍ਰਾਪਤ ਕਰ ਲਈ ਅਗਲੇ ਪਾਸੇ ਦੂਜੀ ਐਗਜ਼ਾਮਪਲ ਦਿੰਦੇ ਕਹਿੰਦੇ ਨੇ ਸਵਾਂਗ
स्वांग अच्छे भेखधारी स्वांग नाटक दिखावा की होना नाटक आपने पहला आया कर्म धर्म पखंड ज्योति से जेड़ा कर्म धर्म केवल दिखावा बन जाए मुंह तक रह जाए अंदर न जाए अखा तक रह जाए अंदर न जाए कहते ने वो एक नाटककार का नाटक तो आख्या जा सकता है स्वांग कहते ने नाटक ने बनाए हुए पेक बनाए हुए पैरावे कोई नाटककार अनेक स्वांग का छे फेकता है तरह तरह के वक्रे वक्रे स्वांग रचता है पर दिखावे लिए क्यों के रचता है मैं क्वेश्चन की थी सी भी जिन्हें नाटककार ने नाटक करना होता है वो कई बार कोई ऐसा व्यक्ति ढूंढ के ले आता है जिधर उन्हें सस्ता मिल जाए दो चार घंटे वास्ते उन्हें पाठ करना किसी रिक्शा वाले नू किसी होर गरीब नू कहता तो वो चार घंटे मैं तेन बड़े सुंदर कपड़े पहन तू करना कुछ भी नहीं बोले भी ना तेन सिंघासन ते बिठा देंगे उठे बैठा ले दो घंटे बाद चार घंटे बाद तेन इना पैसा दे देंगे हूँ बादशाह वाले कपड़े पवा दते स्वांग तो बदल गया पर की वो दिखावे का बादशाह बन गया जड़ी चीज भी भावे वह कर्म विच होवे भावे धर्म विच होवे जड़ी चीज दिखावे मात्र है जड़ी दूजे नूं प्रगटाई प्रगट कीती जा रही दिखाई जा रही वो कभी ना धर्म हो सकती है ना कर्म हो सकती सतगुरु ने माणी विच आखे कह लगे जे कोई स्वांग बादशाह दा बना के किसी गरीब आदमी नू किसी सिंघासन ते बिठा देवे दो घंटे वास्ते ताकि वह बादशाह बन जाए वो तो इंतजार कर रहे कदों मेरा खड़ छुट्टे मैनू जो 10 रुपए मिल जाए मैनू वो हाथ आ मैं की करना इतने बैठ के अंदरूनी तौर पर अपने आप अंदरों पछाणदा है अपने आप में जेड़ा मूह राम राम कहने वाला है ना वो भी पछाणदा है अपने आप को कि मैं अंदरों कहना या मूह कहना राम मेरे अंदर जाता है यो गल बाबा रविदास ने आखी कह लगे नागर जना नागर जना भोरी जा लोगो मेरी जात नू मैनू तुसी चमार आखदे हो काश कभी तुसी मेरे अंदर झात मारदे मेरे अंदर झात मारदे ये गल बाबा कबीर ने ब्राह्मण नू मुखातब करके भी आखी कहन लगे तुम घर सूत हम घर सूत तने नित तना तू आखे आ चार कौड़िए दो तोले का गल में सूत्र पाया होया जनेऊ जनेऊ सूत्र दस तू गल में सूत्र पाया होया जनेऊ ते तू अपने आप नू महान समझी फिर रहा है कि मेरे वर्गा कोई नहीं मैं ब्राह्मण मैं क्योंकि जनेऊ पाया होया ते कहने दी तेरे नाल वड्डा ब्राह्मण मैं आ मेरे घर जाके देख लिया ढेर लगे वड़े सूत मेरे सूत के ढेर भी लगे हुए जो मैं ब्रश फेरना अपनी ताणी ते मेरे सह नाल भी सूत उड उड के मेरे अंदर जाता है ते मैं ते अंदरों बड़ा ब्राह्मण तू तो केवल दो तोले का सूत गल में पा के अपने आप को महान समझी फिरना मैं तेरे नालों वड्डा ब्राह्मण मेरे अंदर भी सूत्र बाहर भी सूत्र लगे सिर्फ फर्क ही है हम घर सूत तने नित ताना
ਵੇਦਾਂ ਦਾ ਪਾਠ ਕਰਨਾ, ਵੇਦਾਂ ਦਾ ਗਿਆਤਾ ਬਣਨਾ, ਇਸ ਲਈ ਮਹਾਨ ਹੈ। ਤੂੰ ਗਾਇਤਰੀ ਦਾ ਪਾਠ ਕਰਨਾ ਹੈ, ਤੂੰ ਗਾਇਤਰੀ ਦੇ ਅਰਥ ਜਾਣਨਾ ਹੈ, ਇਸ ਲਈ ਮਹਾਨ ਹੈ। ਉਹਦੇ ਵਿੱਚ ਕੀ ਗੋਬਿੰਦ ਦੀ ਪ੍ਰਭੂ ਦੀ ਗੱਲ ਹੈ ਨਾ, ਤੇ ਪ੍ਰਭੂ ਤਾਂ ਮੇਰੇ ਅੰਦਰ ਵਸਦਾ, ਤੇਰੇ ਕੋਲ ਤਾਂ ਉਹਨਾਂ ਵੇਦਾਂ ਵਿੱਚ ਹੋਏਗਾ, ਤੇਰੇ ਕੋਲ ਤਾਂ ਉਹਦੀ ਗੱਲ ਉਹਨਾਂ ਗਾਇਤਰੀਆਂ ਵਿੱਚ ਹੋਏਗੀ, ਮੇਰੇ ਤੇ ਅੰਦਰ ਰਾਮ ਵਸਦਾ। ਕਹਿਣ ਲੱਗੇ ਤੁਮ ਤੋ ਵੇਦ ਪੜ੍ਹੋ ਗਾਇਤਰੀ, ਗੋਬਿੰਦ ਹਿਰਦੇ ਹਮਾਰੇ। ਪਰ ਸਵਾਲ ਤਾਂ ਇਹ ਹੈ ਕਿ ਤੈਨੂੰ ਵੇਦ ਪੜ੍ਹਨ ਵਾਲੇ ਨੂੰ ਤੂੰ ਵੇਦ ਪੜ੍ਹਦਿਆਂ ਤਾਂ ਲੋਕ ਵੇਖ ਸਕਦੇ, ਤੂੰ ਇਸ ਲਈ ਵੇਦ ਵਕਤ ਹੈ। ਤੂੰ ਉਹ ਕੰਮ ਆਪਣੇ ਹੱਥ ਲਿਆ ਜਿਹੜਾ ਦਿਖਾ ਸਕੇ, ਆਹ ਲਓ ਵੇਖ ਲਓ ਮੈਂ ਵੇਦਾਂ ਦੇ ਅਰਥ ਕਰ ਸਕਦਾ, ਆਹ ਦੇਖ ਲਓ ਮੈਂ ਵੇਦ ਵਕਤ ਹਾਂ, ਤੂੰ ਉਹ ਕਰ ਸਕਣਾ ਦਿਖਾ ਸਕਣਾ। ਪਰ ਮੈਂ ਆਪਣੇ ਅੰਦਰ ਦਾ ਰਾਮ ਕਿਸੇ ਨੂੰ ਦਿਖਾ ਨਹੀਂ ਸਕਦਾ, ਬਸ ਆ ਫਰਕ ਹੈ ਨਾ। ਤੂੰ ਆਪਣਾ ਧਰਮ ਕਰਮ ਦਿਖਾ ਸਕਣਾ, ਮੈਂ ਆਪਣਾ ਧਰਮ ਕਰਮ ਦਿਖਾ ਨਹੀਂ ਸਕਣਾ। ਤੂੰ ਰਾਮ ਰਾਮ ਬੋਲ ਕੇ ਲੋਕਾਂ ਨੂੰ ਸੁਣਾ ਸਕਣਾ, ਪਰ ਮੈਂ ਅੰਦਰ ਬੈਠੇ ਰਾਮ ਰਾਮ ਨੂੰ ਕਿਸੇ ਨੂੰ ਦਿਖਾ ਨਹੀਂ ਸਕਦਾ। ਇਹੋ ਗੱਲ ਬਾਬਾ ਕਬੀਰ ਦੇ ਆਖੀ ਕਹਿੰਦੇ, ਤੂੰ ਤੋਂ ਵੇਦ ਪੜ੍ਹੋ ਗਾਇਤਰੀ, ਪਵਿੱਤਰ ਜਲ ਲਿਆ ਹੋਵੇ ਤੇ ਉਹਦੇ ਵਿੱਚ ਸ਼ਰਾਬ ਦਾ ਮਟਕਾ ਪਾ ਕੇ ਬਣਾ ਕੇ ਕਿਸੇ ਭਲੇ ਪੁਰਸ਼ ਕੋਲ ਮਹਾਤਮਾ ਕੋਲ ਲੈ ਜਾਏ ਤੇ ਆਖੇ ਮਹਾਰਾਜ ਸ਼ਰਾਬ ਪੀ ਲਓ, ਤੇ ਅੱਗੋਂ ਮਹਾਤਮਾ ਆਖੇ ਭਲੇ ਪੁਰਸ਼ ਸ਼ਰਾਬ ਨਹੀਂ ਪੀਂਦੇ, ਤੇ ਲਿਜਾਣ ਵਾਲਾ ਆਖੇ ਮਹਾਰਾਜ ਇਹ ਆਮ ਸ਼ਰਾਬ ਵਰਗੀ ਸ਼ਰਾਬ ਨਹੀਂ ਜੇ, ਇਹ ਤਾਂ ਗੰਗਾ ਦੇ ਪਵਿੱਤਰ ਜਲ ਵਿੱਚ ਬਣੀ ਹੋਈ ਹੈ, ਗੰਗਾ ਦੇ ਪਵਿੱਤਰ ਜਲ ਵਿੱਚ ਬਣੀ ਗਈ। ਸੁਰਸਰੀ ਸਲਲ ਕਿਰਤ ਮਾਰਨੀ ਰੇ, ਸੰਤ ਜਨ ਕਰਤ ਨਹੀਂ ਪਾਣ, ਭਾਵੇਂ ਉਹ ਗੰਗਾ ਦੇ ਪਵਿੱਤਰ ਜਲ ਵਿੱਚ ਬਣੀ ਹੋਵੇ। ਤੇ ਦੂਜੇ ਪਾਸੇ ਸੁਰਾ ਪਵਿੱਤਰ ਨਦ ਅਵਰ ਜਲ ਰਹੇ, ਕੋਈ ਮਨੁੱਖ ਕਿਸੇ ਛੱਪੜ ਵਿੱਚੋਂ ਕਿਸੇ ਭੈੜੇ ਸਥਾਨ ਤੋਂ ਪਾਣੀ ਲੈ ਆਵੇ ਤੇ ਮਟਕਾ ਪਾ ਕੇ ਉਹ ਉਹਦੇ 'ਚ ਸ਼ਰਾਬ ਬਣਾ ਲਵੇ ਤੇ ਉਹਦਾ ਇੱਕ ਡਰੰਮ ਭਰ ਲਵੇ ਤੇ ਕੁੰਭ ਦਾ ਮੇਲਾ ਹੋਵੇ, ਲੱਖਾਂ ਆਦਮੀ ਗੰਗਾ ਦੇ ਕਿਨਾਰੇ ਇਸ਼ਨਾਨ ਕਰਨ ਆ ਰਹੇ ਹੋਣ, ਉਸ ਟਾਈਮ ਤੇ ਉਹ ਭਰਿਆ ਹੋਇਆ ਡਰੰਮ ਸ਼ਰਾਬ ਦਾ, ਭੈੜੀ ਥਾਂ ਤੋਂ ਪਾਣੀ ਲੈ ਕੇ ਬਣਾਏ ਹੋਏ ਸ਼ਰਾਬ ਦਾ ਉਹ ਡਰੰਮ ਭਰਿਆ ਹੋਇਆ ਲਿਜਾ ਕੇ ਜਿਹੜੇ ਪਾਸਿਓਂ ਪਾਣੀ ਆ ਰਿਹਾ ਗੰਗਾ ਦਾ ਉਸ ਪਾਸੇ ਜਾ ਕੇ ਡੋਲਦੇ ਨੇ, ਉਹਦੇ ਵਿੱਚ ਡੋਲਦੇ ਨੇ ਤੇ ਰੌਲਾ ਪਾ ਦੇਵੇ, ਆਖੇ ਉਹ ਲੋਕ ਹੁਣ ਇੱਥੇ ਗੰਗਾ ਵਿੱਚ ਇਸ਼ਨਾਨ ਨਾ ਕਰਿਓ, ਗੰਗਾ ਵਿੱਚ ਇਸ਼ਨਾਨ ਨਾ ਕਰਿਓ ਕਿਉਂਕਿ ਪਵਿੱਤਰ ਨਹੀਂ ਰਹੀ, ਕਿਉਂ ਪਵਿੱਤਰ ਨਹੀਂ ਰਹੀ ਕਿਉਂਕਿ ਮੈਂ ਸ਼ਰਾਬ ਦਾ ਡਰੰਮ ਡੋਲ ਦਿੱਤਾ। ਐਗਜ਼ਾਮਪਲ ਕਿਹੜੀ ਖੂਬਸੂਰਤ, ਸੁਰਸਰੀ ਸਲਲ ਕਿਰਤ ਮਾਰਨੀ ਰੇ, ਸੰਤ ਜਨ ਕਰਤ ਨਹੀਂ ਪਾਣ, ਤੇ ਦੂਜੇ ਪਾਸੇ ਸੁਰਾ ਅਪਵਿੱਤਰ ਨਤ ਅਵਰ ਜਲ ਰੇ, ਕਿਸੇ ਹੋਰ ਪਾਣੀ ਤੋਂ ਬਣਾਈ ਹੋਈ ਅਪਵਿੱਤਰ ਸ਼ਰਾਬ ਜਦੋਂ ਗੰਗਾ ਵਿੱਚ ਆ ਕੇ ਆਪਾਂ ਗਵਾ ਦਿੰਦੀ ਹੈ, ਵਿੱਚ ਸਮਿਲਤ ਹੋ ਜਾਂਦੀ ਹੈ, ਉਹ ਹੁਣ ਮਾੜੀ ਨਹੀਂ ਰਹਿੰਦੀ। ਲੋਕ ਕਦੀ ਗੰਗਾ 'ਤੇ ਇਸ਼ਨਾਨ ਕਰਨੋਂ ਨਹੀਂ ਹਟਦੇ ਵੀ ਇਹਦੇ ਵਿੱਚ ਕਿਸੇ ਨੇ ਸ਼ਰਾਬ ਦਾ ਡਰੰਮ ਡੋਲ ਦਿੱਤਾ। ਸੁਰਾ ਪਵਿੱਤਰ ਨਤ ਅਵਰ ਜਲ ਰਹੇ, ਸੁਰਸਰੀ ਮਿਲਤ
ਨਹੀਂ ਹੋਏ ਆਨੰਦ। ਕਹਿਣ ਲੱਗੇ ਭਰਿਓ ਤੁਹਾਡੇ ਤੇ ਮੇਰੇ ਵਿੱਚ ਭਾਵੇਂ ਇੰਨਾ ਅੰਤਰ ਹੈ, ਤੁਸੀਂ ਮੈਨੂੰ ਇੱਕ ਨੀਚ ਜ਼ਾਤ ਦਾ ਸ਼ਰਾਬ ਦੇ ਮਨਿੰਦ ਜੀਵਨ ਸਮਝਦੇ ਹੋ ਅਤੇ ਆਪਣੇ ਆਪ ਨੂੰ ਗੰਗਾ ਵਰਗਾ ਪਵਿੱਤਰ ਜਲ ਮੰਨਦੇ ਹੋ, ਪਰ ਇੱਕ ਖਿਆਲ ਕਰਿਓ ਤੁਸੀਂ ਗੰਗਾ ਦਾ ਪਵਿੱਤਰ ਜਲ ਹੁੰਦਿਆਂ ਹੋਏ ਸ਼ਰਾਬ ਬਣ ਚੁੱਕੇ ਹੋ ਅਤੇ ਮੈਂ ਸ਼ਰਾਬ ਹੁੰਦਿਆਂ ਹੋਇਆ ਸਾਧ ਸੰਗਤ, ਸੰਗਤ ਵਿੱਚ ਡੁੱਲ ਕੇ ਆਪਾਂ ਸਮਿਲਿਤ ਕਰ ਚੁੱਕਾ, ਸਮਰਪਿਤ ਕਰ ਚੁੱਕਾ। ਹੁਣ ਮੈਂ ਵੱਖ ਨਹੀਂ ਰਿਹਾ, ਮੇਰੀ ਕੋਈ ਆਪਣੀ ਹੋਂਦ ਨਹੀਂ ਰਹੀ, ਇਸ ਲਈ ਮੈਨੂੰ ਹੁਣ ਤੁਸੀਂ ਚਮਾਰ ਸ਼ਰਾਬ ਨਾ ਆਖੋ। ਕਿਹੜਾ ਖੂਬਸੂਰਤ ਹੈ। ਕਹਿਣ ਲੱਗੇ ਇਸ ਲਈ ਇੱਕ ਖਿਆਲ ਕਰਿਓ, ਜਿੰਨੀ ਦੇਰ ਰੱਬ ਰਾਮ ਅੰਦਰ ਨਹੀਂ ਜਾਂਦਾ ਤਾਂ ਓਨੀ ਦੇਰ ਕੇਵਲ ਦਿਖਾਵਾ ਰਹਿੰਦਾ ਹੈ। ਸਤਿਗੁਰੂ ਨੇ ਇਸੇ ਲਈ ਇਸ ਗੱਲ ਦੇ ਅੰਦਰ ਆਖਰੀ ਐਗਜ਼ਾਮਪਲ ਦਿੱਤੀ ਤੇ ਕਹਿਣ ਲੱਗੇ, ਅਣਖ ਸਵੰਗ ਕਾਛੇ ਭੇਖ ਧਾਰੀ ਜੈਸੋ ਸਾ ਤੈਸੋ ਦਿਸ਼ਟਾਰੀ। ਅਨੇਕਾਂ ਸਵੰਗ ਬਣਾਉਂਦਾ, ਅਨੇਕਾਂ ਭੇਖ ਬਣਾਉਂਦਾ, ਵੱਖਰੇ ਵੱਖਰੇ ਤਰ੍ਹਾਂ ਦੇ ਡਰੈਸ ਪਾ ਕੇ ਕੱਪੜੇ ਪਾ ਕੇ ਆਪਣਾ ਰੂਪ ਬਦਲਦਾ, ਪਰ ਅਸਲ ਤਾਂ ਜੋ ਕੁਝ ਹੈ ਉਹੋ ਹੀ ਹੈ ਨਾ। ਜੇ ਦੁਨੀਆਂ ਨੂੰ ਦਿਖਾਉਣ ਲਈ ਕੋਈ ਮਨੁੱਖ ਆਪਣਾ ਕੋਈ ਕਰਮ ਧਰਮ ਦਿਖਾਵੇ ਦਾ ਕਰੀ ਜਾਏ, ਪਰ ਅੰਦਰੋਂ ਤੇ ਉਹੋ ਹੀ ਹੈ। ਕਹਿਣ ਲੱਗੇ ਅਣਕ ਸਵੰਗ ਕਾਛੇ ਭੇਖ ਧਾਰੀ ਜੈਸੋ ਸਾ ਤੈਸੋ ਦਿਸ਼ਟਾਰੀ। ਔਰ ਆਖਰੀ ਲਾਇਨ ਅੰਦਰ ਇੱਕ ਫੈਸਲਾ ਸੀ, ਕਹਿਣ ਲੱਗੇ ਭਾਵੇਂ ਉਹ ਰਾਮ ਕਹਿਣ ਹੋਵੇ, ਭਾਵੇਂ ਉਹ ਵਾਹਿਗੁਰੂ ਕਹਿਣ ਹੋਵੇ, ਇਹ ਤਾਂ ਮਾਨੋ ਇੱਕ ਦੁਨੀਆਂ ਨੂੰ ਫਸਾਉਣ ਲਈ, ਸੰਸਾਰ ਨੂੰ ਭੁਲੇਖਾ ਪਾਉਣ ਲਈ ਇੱਕ ਜੰਜਾਲ ਹੈ। ਨਾਨਕ ਦਾਸ ਸੱਚ ਕਰਨੀ ਸਾਰ, ਅਸਲ ਵਿੱਚ ਤੇ ਉਹ ਹੈ ਜਿਹੜੀ ਜੀਵਨ ਦੇ ਅੰਦਰ ਦੀ ਕਰਨੀ ਹੈ। ਔਰ ਇਹੋ ਗੱਲ ਬਾਬਾ ਕਬੀਰ ਜੀ ਨੇ ਆਪਣੀ ਰਸਨਾ ਤੋਂ ਆਖ ਦਿੱਤੀ ਔਰ ਬੜੇ ਖੂਬਸੂਰਤ ਢੰਗ ਨਾਲ ਆ ਕੇ ਕਹਿਣ ਲੱਗੇ, ਕਬੀਰ ਨਾਮ ਕਹਿਣ ਮੈਂ ਭੇਦ ਹੈ। ਗੱਲ ਤੇ ਰਾਮ ਕਹਿਣ ਦੀ ਚੱਲੀ ਹੈ, ਵੀ ਜਿਹੜਾ ਰਾਮ ਕਹਿੰਦਾ ਉਹਦਾ ਮੂੰਹ ਧੰਨ ਹੈ, ਉਹਦੇ ਇੰਦਰੇ ਧੰਨ ਹੈ, ਉਹਦਾ ਗਰਾਉਂ ਉਹਦਾ ਗ੍ਰਾਮ ਉਹਦਾ ਨਗਰ ਉਹਦਾ ਧੰਨ ਹੈ। ਕਿਉਂ? ਕਿਉਂਕਿ ਉਹਦੇ ਰਾਮ ਦਾ ਅਸਰ ਕਬੂਲ ਕੇ ਉਹ ਬਦਲ ਗਏ ਨੇ, ਤੇ ਜੇ ਉਹਦੇ ਰਾਮ ਦਾ ਅਸਰ ਕਬੂਲ ਕੇ ਰਾਮ ਰਾਮ ਕਹਿਣ ਦਾ ਉਹ ਆਪ ਹੀ ਨਹੀਂ ਬਦਲਿਆ, ਗ੍ਰਾਮ ਨੇ ਬਦਲਣਾ ਤਾਂ ਕਿਤੇ ਰਹਿ ਗਿਆ, ਜੇ ਉਹ ਆਪ ਹੀ ਨਹੀਂ ਬਦਲਿਆ ਰਾਮ ਕਹਿਣ ਵਾਲਾ, ਜੇ ਬਾਣੀ ਪੜ੍ਹਨ ਵਾਲਾ ਆਪ ਹੀ ਨਹੀਂ ਬਦਲਿਆ, ਜੇ ਜਪਜੀ ਪੜ੍ਹਨ ਵਾਲਾ ਆਪ ਹੀ ਨਹੀਂ ਜੈ ਬਦਲਿਆ, ਜੇ ਅੰਮ੍ਰਿਤ ਧਾਰੀ ਅੰਮ੍ਰਿਤ ਛਕਣ ਵਾਲਾ ਆਪ ਹੀ ਨਹੀਂ ਬਦਲਿਆ। ਸਾਨੂੰ ਨੇ ਬੜੀ ਖੂਬਸੂਰਤ, ਬਾਬਾ ਕਬੀਰ ਜੀ ਨੇ ਬੜੀ ਖੂਬਸੂਰਤ ਗੱਲ ਕਹਿਣ ਲੱਗੀ, ਕਬੀਰ ਰਾਮ ਕਹਿਣ ਮੈਂ ਭੇਦ ਹੈ। ਦੁਨੀਆਂ ਦੇ ਲੋਕੋ ਮੈਂ ਰਾਮ ਦੀ ਗੱਲ ਆਖੀਏ, ਜਿਹੜਾ ਰਾਮ ਕਹਿੰਦਾ ਹੈ ਉਹ ਆਪ ਵੀ ਬਦਲਦਾ ਹੈ, ਉਹਦਾ ਗ੍ਰਾਮ ਨਗਰ ਸੰਗਤ ਕਰਨ ਵਾਲੇ ਉਹਦੇ ਚੁਫੇਰੇ ਬੈਠਣ ਵਾਲੇ ਵੀ ਬਦਲ ਜਾਂਦੇ ਨੇ, ਪਰ ਜੇ ਨਾ ਬਦਲੇ ਤਾਂ ਫਿਰ ਕੀ ਹੈ। ਇੱਕ ਵਿਚਾਰ ਹੈ ਬਾਬਾ ਕਬੀਰ ਕਹਿੰਦੇ ਨੇ ਸਮਝਣ ਵਾਲੀ, ਕਬੀਰ ਰਾਮ ਕਹਿਣ ਮੈਂ ਭੇਦ ਹੈ ਤਾਂ ਮੈਂ ਇੱਕ ਵਿਚਾਰ, ਉਹਦੇ ਵਿੱਚ ਇੱਕ ਗੱਲ ਵਿਚਾਰਨ ਵਾਲੀ, ਨਿਰਾ ਰਾਮ ਕਹਿਣ ਨਾਲ ਕੁਛ ਨਹੀਂ ਬਣਦਾ। ਸਤਿਗੁਰੂ ਨੇ ਬਣ ਗਏ ਇੱਕ ਥਾਂ ਤੇ ਨਹੀਂ, ਅਨੇਕਾਂ ਥਾਵਾਂ ਤੇ ਐਗਜ਼ਾਮਪਲ ਦਿੱਤੀ। ਕਹਿਣ ਲੱਗੀ ਸੋਈ ਰਾਮ ਸਭੈ ਕਹਿ, ਦੁਨੀਆਂ ਦੇ ਲੋਕ ਰਾਮ ਕਹਿੰਦੇ ਨੇ, ਐਸੀ ਗੱਲ ਨਹੀਂ, ਭਗਤਨ ਰਾਮ ਰਾਮ ਕਹਿੰਦੇ ਨੇ, ਐਸੀ ਗੱਲ ਨਹੀਂ। ਧਰਮ ਵਿੱਚ ਜੀਵਨ ਬਿਤਾਉਣ ਵਾਲੇ ਧਰਮੀ ਲੋਕ ਰਾਮ ਰਾਮ ਦਾ ਸਹਾਰਾ ਲੈਂਦੇ ਨੇ, ਐਸੀ ਗੱਲ ਨਹੀਂ।
ਹਰ ਇੱਕ ਖਿਆਲ ਕਰੀ ਕੌਤਕ ਹਾਰ ਕੌਤਕ ਹਾਰ ਦਾ ਮਤਲਬ ਕੀ ਨਾਟਕਕਾਰ ਜਿਹੜਾ ਕੌਤਕ ਬਣਾਉਣ ਵਾਲਾ ਕਹਿਣ ਲੱਗੇ ਸੋਈ ਰਾਮ ਸਭੇ ਕਹਿ ਜੋ ਵੀ ਰਾਮ ਹੈ ਜਿਹਨੂੰ ਸਾਰੇ ਲੋਕ ਜਪਦੇ ਨੇ ਤੇ ਆਖਦੇ ਨੇ ਸਾਰੇ ਸੰਸਾਰ ਦੀ ਰੋਜ਼ੀ ਦੇਣ ਵਾਲਾ ਹੈ ਜੀਵਨ ਸਿਰਜਣ ਵਾਲਾ ਹੈ ਉਹਦੇ ਹੁਕਮ ਵਿੱਚ ਸੰਸਾਰ ਹੈ ਤੇ ਦੂਜੇ ਪਾਸੇ ਕਹਿੰਦੇ ਨੇ ਉਹ ਲੋਕ ਵੀ ਨੇ ਜਿਹੜੇ ਕੇਵਲ ਉਹਦੀਆਂ ਲੀਲਾ ਖੇਡਦੇ ਨੇ ਰਾਮ ਜਿਹੜੇ ਇੱਕ ਨਾਟਕਕਾਰ ਵਾਂਗੂ ਕੌਤਕਕਾਰ ਵਾਂਗੂ ਤਰ੍ਹਾਂ ਤਰ੍ਹਾਂ ਦੇ ਸਵਾਂਗ ਰਚਣ ਵਾਲੇ ਵਾਂਗੂ ਹੱਥ ਵਿੱਚ ਮਾਲਾ ਫੜ ਕੇ ਲੰਬਾ ਚੋਲਾ ਪਾ ਕੇ ਭੇਖਧਾਰੀ ਬਣ ਕੇ ਦੁਨੀਆਂ ਦੇ ਸਾਹਮਣੇ ਇੱਕ ਧਰਮ ਦਾ ਨਾਟਕ ਖੇਡ ਰਹੇ ਹੁੰਦੇ ਨੇ ਦੱਸੋ ਦੋਵਾਂ ਵਿੱਚੋਂ ਕਿਹੜਾ ਪ੍ਰਵਾਨ ਹੋਏਗਾ ਬਾਬਾ ਕਬੀਰ ਜੀ ਨੇ ਇਹੋ ਗੱਲ ਰਾਖੀ ਕਹਿ ਰਹੇ ਸਰੀਰ ਦਾ ਇਹ ਨਗਰ ਵੀ ਗਾਓਂ ਵੀ ਪਵਿੱਤਰ ਹੋ ਜਾਏ ਉਹਦੇ ਕਰਮ ਵੀ ਬਦਲ ਜਾਣ ਤਾਂ ਮੈਂ ਸਮਝਾਂ ਵੀ ਉਹਦਾ ਮੁੱਖੋ ਆਖਿਆ ਹੋਇਆ ਰਾਮ ਪ੍ਰਵਾਨ ਚੱਲਿਆ ਸੋਈ ਰਾਮ ਸਭੇ ਕਹੇ ਸੋਈ ਕੋਈ ਵੀ ਕਰਮ ਧਰਮ ਜਿਹੜਾ ਦਿਖਾਵਾ ਬਣ ਜਾਏ ਕੇਵਲ ਪ੍ਰਗਟਾਵਾ ਹੋਵੇ ਕਿ ਮੈਨੂੰ ਲੋਕ ਧਰਮੀ ਸਮਝਣ ਤੇ ਉਹ ਮੁੱਖ ਧਨ ਹੈ ਜਿਹਦਾ ਜਪਿਆ ਹੋਇਆ ਆਰਾਮ ਅੰਦਰ ਚਲਾ ਜਾਏ ਜਿਹਦੀ ਜਿਹਦਾ ਕੀਤਾ ਹੋਇਆ ਜਪਜੀ ਸਾਹਿਬ ਦਾ ਪਾਠ ਅੰਦਰ ਚਲਾ ਜਾਏ ਇਹ ਬਾਣੀ ਜੋ ਜੀਓ ਜਾ ਰਹੇ ਸਤਿਗੁਰੂ ਨੇ ਸੁਣਨ ਤੱਕ ਸੀਮਤ ਨਹੀਂ ਕੀਤਾ ਇਸੇ ਲਈ ਕਹਿ ਦਿੱਤਾ ਕਹਿਤ ਸੁਣਤ ਕਿਛੇ ਸ਼ਾਂਤ ਨਾ ਉਪਜੇ ਬਿਨ ਵਿਸਾਸ ਕਿਆ ਸੇਖਾ ਜਿਹੜਾ ਕਹਿਣ ਸੁਣਨ ਨਾਲ ਕੋਈ ਉੱਚੀ ਉੱਚੀ ਆਰਾਮ ਕਹਿ ਜਾਏ ਅਤੇ ਕੋਈ ਦੂਜਾ ਸੁਣ ਜਾਏ ਸੁਣਨ ਵਾਲੇ ਨੇ ਸੁਣ ਲਿਆ ਕਹਿਣ ਵਾਲੇ ਨੇ ਕਹਿ ਲਿਆ ਪਰ ਜੀਵਨ ਅੰਦਰ ਕੋਈ ਚੇਂਜ ਤਬਦੀਲੀ ਫਰਕ ਨਾ ਆਇਆ ਜੇ ਉਹ ਜਾ ਕੱਲ੍ਹ ਸੀ ਅਤੇ ਉਹ ਜਾ ਅੱਜ ਹੈ ਦੇਖਣ ਵਾਲੀ ਚੀਜ਼ ਹੈ ਅਸੀਂ ਆਪਣੇ ਆਪ ਨੂੰ ਇਸ ਢੰਗ ਨਾਲ ਆਪ ਪਰਖ ਸਕਦੇ ਹਾਂ ਕਿੰਨੀ ਦੇਰ ਤੋਂ ਸਤਸੰਗ ਕਰ ਰਹੇ ਬਾਣੀ ਸੁਣ ਵੀ ਰਹੇ ਹਾਂ ਬਾਣੀ ਪੜ੍ਹ ਵੀ ਰਹੇ ਹਾਂ ਬਾਣੀ ਸਮਝਣ ਦੀ ਕੋਸ਼ਿਸ਼ ਵੀ ਕਰ ਰਹੇ ਹਾਂ ਪਰ ਕਦੀ ਕਦੀ ਇਹ ਵੀ ਦੇਖਿਆ ਕਰੀਏ ਵੀ ਸਾਡੇ ਆਪਣੇ ਜੀਵਨ ਵਿੱਚ ਕਿੰਨਾ ਕੁ ਅੰਤਰ ਆਇਆ ਹੈ ਪੌੜੀ ਤਾਂ ਉਸੇ ਨੂੰ ਕਹਿੰਦੇ ਨੇ ਨਾ ਜਿਹਦਾ ਹੱਸ ਕੇ ਪਹਿਲੇ ਨਾਲੋਂ
ਦੂਜਾ ਉੱਚਾ ਹੋਵੇ। ਇਹ ਤਰ੍ਹਾਂ ਪੱਤ ਪਵੜੀਆਂ ਚੜੀਆ ਹੈ ਹੋਏ 21। ਉਹਦੇ ਨਾਲ ਜੇ ਮੇਲ ਕਰਨਾ ਇੱਕ ਹੋਣਾ, ਜੇ ਉਹਦੇ ਨਾਲ ਸੰਬੰਧ ਜੋੜਨੇ ਨੇ ਤਾਂ ਸਾਨੂੰ ਪੌੜੀਆਂ ਵਾਲਾ ਜੀਵਨ ਬਣਾਉਣਾ ਪਏਗਾ। ਅਤੇ ਪੌੜੀਆਂ ਕੀ ਹੁੰਦੀਆਂ ਨੇ? ਹਰ ਕਦਮ ਪਹਿਲੇ ਨਾਲੋਂ ਉੱਚਾ, ਦੂਜਾ ਕਦਮ ਉਹਦੇ ਨਾਲੋਂ ਉੱਚਾ। ਹਰ ਕਦਮ ਤੋਂ ਬਾਅਦ ਤੁਸੀਂ ਇਹ ਅਹਿਸਾਸ ਕਰ ਸਕਦੇ ਹੋ ਕਿ ਅਸੀਂ ਚੱਲੇ ਹਾਂ, ਇੰਨੇ ਕਦਮ ਹੋ ਗਏ। ਅਤੇ ਜੇ ਨਹੀਂ ਕਦਮ ਅੱਗੇ ਵਧਿਆ, ਉੱਚਾ ਨਹੀਂ ਹੋਇਆ, ਤਾਂ ਸਮਝ ਲਓ ਅਸੀਂ ਪੌੜੀਆਂ ਨਹੀਂ ਚੜੇ। ਕੀ ਸੋਨਾ ਤਾਂ ਕਿਤੇ ਰਹਿ ਗਿਆ ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ ਤੱਕ ਪਹੁੰਚਣਾ ਤਾਂ ਕਿਤੇ ਰਹਿ ਗਿਆ ਜੇ ਅਸੀਂ ਪੌੜੀਆਂ ਹੀ ਨਾ ਚੜ ਸਕੇ। ਗੁਰੂ ਨੇ ਬਾਣੀ ਵਿੱਚ ਆਖਿਆ, ਇਹ ਮਨ ਮੇਰਿਆ ਬਿਨ ਪੌੜੀਆਂ ਮੰਦਰ ਕਿਉਂ ਚੜੇ ਰਾਮ? ਪੌੜੀਆਂ ਨਹੀਂ ਹੋਣਗੀਆਂ ਮੰਦਰ ਕਿਵੇਂ ਚੜੇਗਾ? ਅਤੇ ਪੌੜੀਆਂ ਦੀ ਤਾਂ ਨਿਸ਼ਾਨੀ ਇਹ ਹੈ, ਹਰ ਕਦਮ ਪਹਿਲੇ ਨਾਲੋਂ ਉੱਚਾ। ਕਦੀ ਕਦੀ ਅਸੀਂ ਆਪਣੇ ਜੀਵਨ ਵੱਲ ਕਦੀ ਕਦੀ ਝਾਤ ਮਾਰ ਕੇ ਵੇਖ ਲਿਆ ਕਰੀਏ, ਭਲਾ ਅਸੀਂ ਇਹਨਾਂ ਵਰ੍ਹਿਆਂ ਵਿੱਚ ਕਿੰਨੀਆਂ ਕੁ ਪੌੜੀਆਂ ਚੜੇ ਹਾਂ, ਤਾਂ ਕਿ ਸਾਨੂੰ ਅਹਿਸਾਸ ਹੋ ਸਕੇ ਸਾਡਾ ਫਰਜ਼ ਕੀ ਹੈ, ਡਿਊਟੀ ਕੀ ਹੈ। ਇਹਨਾਂ ਸ਼ਬਦਾਂ ਨਾਲ ਕਿ ਮਾਤਾ ਜਾ ਚੱਕਾਂ ਫਤਿਹ ਬੁਲਾਓ।